الحمد لله الحمد لله نحمده ونستعينه ونستغفره ونؤمن به ونتوكل عليه ونعوذ بالله من شرور أنفسنا ومن سيئات أعمالنا من يهده الله فلا مضل له ومن يضلله فلا هادي له ونشهد أن لا إله إلا الله وحده لا شريك له ونشهد أن سيدنا ومولانا محمد صلى الله تعالى وسلم عبده ورسوله خير الورى أما بعد فأعوذ بالله من الشيطان الرجيم بسم الله الرحمن الرحيم قل بفضل الله وبرحمته فبذلك فليفرحوا هو خير مما يجمعون آمنت بالله صدق الله مولانا العظيم إن الله وملائكته يصلون على النبي يا أيها الذين آمنوا صلوا عليه وسلموا تسليما ایک دو مرتبہ محبت نا درود پاک پڑھیا صلاة والسلام السلام علیکم یا سیدی یا رسول اللہ وعلی آلک و صحابک یا سیدی یا حبیب اللہ الصلاۃ والسلام علیکم یا سیدی یا نبی اللہ وعلی آلک و اصحابک یا سیدی یا خاتم النبی عرشاں فرشاں تے چرچے درے یتیم دے عرشاں فرشاں تے چرچے درے یتیم دے رتبے نے آلہ سب تو مدنی کریم دے رتبے نے آلہ سب تو مدنی کریم دے اور آدم دیم وچ پیشانی چمکیا نور محمدی اور آدم دیم دی وچ پیشانی چمکیا نور محمدی چمکیا نور محمدی تائیوں آدم نو ہوئے سجدے تعظیم دے تائیوں آدم نو ہوئے سجدے تعظیم دے رتبے نے آلہ سب تو مدنی کریم دے اور سونے رب جد ونڈا پایا اے محفلا ساڈے حصے آیا سونے رب جد ونڈا پایا اے محفلا ساڈے حصے آیا لکھ واری صدقے جائیے شکر منائیے سونے رب دی تقسیم دے لکھ واری شکر منائیے رب دی تقسیم دے رتبے نے آلہ سب تو مدنی کریم دے
حمد و صلاۃ و بعد نہایت واجب الاحترام معزز و محترم قابل قدر علماء کرام مشائخ اعظام مہمانان گرامی قدر بانیان محفل حاضرین و سامعین السلام علیکم ورحمۃ اللہ وبرکاتہ۔ ماشاءاللہ بہت ہی حسین پروگرام، اللہ کریم اپنے محبوب دا صدقہ جنہ سنگیاں ساتھیاں بیلیاں مل کے اج دے اس پروگرام نو سجایا، جڑے رونق بخش کے بیٹھے ہو اللہ سب دا آنا جانا اپنی بارگاہ وچ قبول فرمائے، اللہ سب نو دار رہن دی نعمتاں عطا فرمائے۔ محترم حضرات، تواڈے علاقے وچ پہلی حاضری تے او وی 12 ربیع النور شریف نو، تے جڑی قبلہ حضرت صاحب جاندے نے، علماء نادخاں جاندے نے کہ ربیع الاول شریف دا مہینہ ماشاءاللہ ایسا ہے کہ دن رات مصروفیت ہے۔ اس وقت بھی آپ حضرات دے سامنے بندہ نچیز ستواں خطاب کر رہے ہیں، تو میری طبیعت بھی کچھ نساز ہے، لیکن میں کوشش کروں گا کہ حضور آقا علیہ الصلوۃ والسلام دا میلاد بیان کروں، مل کے محبت نہ سبحان اللہ، کیونکہ پنجابی خطیب ہاں تے پنجابی خطیب واسطے داد جڑی ہے نا داد یہ ہوے تے پھر خطیب ٹر پیندا ہے، کیونکہ اردو تقریر ہوے تے وچ اگرچہ مگرچہ آوے ساہ نکل جاندا ہے، لیکن جڑا پنجابی خطیب ہوندا ہے اوندا ساہ عوام نے کڈاونا ہوندا ہے۔ مل کے محبت نہ بولو سبحان اللہ۔ اللہ کریم میزبانہ دا اے انتظام اہتمام تواڈی میری حاضری اللہ کریم اپنی بارگاہ قبول فرمائے، قبول فرما کے تواڈے واسطے میرے واسطے بالخصوص میزبانہ واسطے اللہ کریم دنیا تے باعث برکات قبر اسد وزریہ نجات بنائے۔ محترم حضرات، بلا تاخیر گفتگو دا آغاز کرنا چاہنا کیونکہ وقت انتہائی مختصر ہے۔ خالق کائنات نے قران کریم اندر برہان رشید دا اعلان فرمایا، بسم اللہ الرحمن الرحیم، قل بفضل اللہ وبرحمته فبذلک فلیفرحوا وہ خیر مما یجمعون۔ خالق کائنات نے اعلان فرمایا، محبوب اپنے سونے لبے وحیو یو حال کھولو تے میٹھا میٹھا بولو، انہاں نو اعلان کر دیو، کل اے محبوب تسی بولو، کل بفضل اللہ، جدو تانوں اللہ دا فضل مل جائے پھر اللہ دی رحمت مل جائے تے پھر کی کریا کرو، فل یفرحو پھر خوشی کر لیا کرو، وہ خیر مما یجمعون، بہتر ہے تواڈے اس مال نالو جڑا تسی جمع کر کے رکھ دیو، جڑا تسی جمع کر کے رکھ دیو ہوندے نال بہتر نبی دے میلاد تے خرچ کرو۔ اللہ کریم اپنے حبیب دا صدقہ جے دیتا ہے تے مال خرچ کر دے، اللہ توفیق بھی عطا فرمائے۔ محترم حضرات، توجہ کریا جے، خالق کائنات دے پیارے محبوب دی آمد دا مہینہ اور اج 12 ربیع الاول شریف دا یہ دن گزریا، تساں ویکھیا بڑیاں برکتاں والا سعادتاں والا یہ دن گزریا کہ ہر بندے دے لباں تے درود و سلام تے سرکار دی نعتاں تے مرحبا دے صداواں بلند سن۔ وجہ کیے کہ اے میرے لجپال نے وعدہ کیتا ہے، خالق کائنات نے وعدہ کیتا ہے، اے محبوب تواڈا ہر لمحہ ہر گھڑی آون والی جڑی ہے پچھلی گھڑی نالوں بہتر ہوے گی، ولل اخرت خیر لک من الاولا، جڑی گزر گئی ہے آون والی اودے نالوں اعلی ہوے گی۔ تے اج تسی ویکھو لاہور شہر وچ نظر دڑاؤ، سارے پورے پنجاب وچ نظر دڑاؤ، پورے پاکستان وچ نظر دڑاؤ، بلکہ پوری دنیا دا مشاہدہ کرو تے ویکھو، تانوں پتہ چلے گا آج گلی گلی نگر نگر کریا کریا بستی بستی میرے نبی دا میلاد منایا جا رہا ہے، تے چنڈیاں تے جھنڈے لائے جا رہے نے، بازار سجائے جا رہے نے، لائٹنگ کیتی جا رہی ہے۔ وجہ کی ہے؟ اے نہ شرک ہے نہ بدعت ہے، اے میرے نبی پاک دی آمد تے خوشی مناونا۔ رب کائنات نے سب تو پہلے میلاد منا کے دسیا دنیا والیو، جڑا فتوا لاوے اونوں ایک گل یاد کرایا جے، واذ اخذ اللہ میثاق النبیین، رب کائنات فرمایا سب تو پہلا جلسہ کیتا ہے عالم اربا وچ رب نے، تے رب نے اپنے نبیوں کو وعدہ لیا، اے میرے اربا ہے انبیاء، اے میرے نبیو، اے میرے محبوبو، اے گل یاد رکھیا جے، اج میرے نال وعدہ کرو، وا اس اخاز اللہ میثاق النبیین، جدو میں تانوں نبوت عطا کراں، کتاب عطا کراں، حکمت عطا کراں، تواڈی نبوت ہووے، تواڈی رسالت چلدی ہووے، تواڈا طریقہ تے شریعت چلدی ہووے، تے اس وقت میرا او حبیب آ جائے، میرا محبوب آ جائے، جڑا تواڈی کتاباں دی تصدیق کرے، تے پھر تواڈی شریعت ختم، تواڈی طریقت ختم، تسی میرے یار تے ایمان وی لیاونا ہے تے میرے یار دی مدد وی کرنی ہے۔ سارے نبیاں پھر میرے نبی دا میلاد منایا، ہر نبی یہ کہندا رہیا میرے تو بعد آن والا، ساڈے تو بعد آن والا آخر زمانہ پیغمبر حضرت آدم علیہ السلام دے بیٹے حضرت عیسیٰ علیہ السلام نے عرض کیتی، بابا جی یہ تے دسو تواڈی شان زیادہ ہے یا
آخرو زمان نبی دی شان دیا گئے میرے آقا امام الانبیاء دے پیارے غلامو حضرت آدم علیہ السلام خاموش رہنے بولے نہیں دوبارہ پھر عرض کیتی بابا جی یا تواڈی شان زیادہ ہے یا آخرو زمان نبی دی شان زیادہ ہے یا حضرت آدم صفی اللہ آپ بول کے فرماتے نے بیٹا سی سن لے ایک گل یاد رکھی رب کائنات نے فرمایا آدم اگر میں اپنے محبوب نو پیدا نہ کرنا ہوندا اگر میں اپنے محبوب نو نہ بھیجنا ہوندا اے آدم میں تینوں بھی پیدا نہ کردا میں اپنے محبوب نو اول بنایا اپنے محبوب نو آخر بنایا اپنے محبوب نو ظاہر بنایا اپنے محبوب نو باطن بنایا او الاول والآخر والظاہر والباطن وہو بکل شیء علیم رب کائنات نے محبوب نو او عظمتاں تے شاناں عطا کیتیاں نے اے سارے نبیاں دے رہنے ساڈے تو بعد آن والا او ساڈے تو بعد آن والا اسی اج گلی گلی تما پا رہے ہاں اسی گلی گلی کہندے ہاں فضل رب الاولا اور کیا چاہیے فضل رب الاولا اور کیا چاہیے اگر مل کے پڑھ لو گے تو ذوق تو بالا ہو جائے گا فضل رب الاولا اور کیا چاہیے فضل رب الاولا اور کیا چاہیے اور کیا چاہیے مل گئے مصطفیٰ اور کیا چاہیے مل گئے مصطفیٰ اور کیا چاہیے مل گئے مصطفیٰ اور کیا چاہیے میرے آقا امام الانبیاء دے پیارے غلامو ایک اشارہ دینا چاہنا توجہ کریا جے تیرے تمہیں لجپال آقا دی ولادت ہون والی ہے آپ دی اماں جان فرما دیا نے آپ دی اماں جان کی فرما دیا نے حضرت سیدہ امینہ فرما دیا نے میرے پتر دی ولادت ہون والی ہے اللہ دے نبی دی ولادت ہون والی ہے حضور دنیا دے حضور دی جلوہ گری ہون والی ہے اماں امینہ فرما دیا میں پریشان میں پریشان میرے کول کوئی بی بی موجود نہیں تے میں پریشان ہاں انی گل سوچنی ہے پئی اچانک میرے گھر دا دروازہ کھلیا اے چار بیبیاں اندر داخل ہویاں نے اچے لمبے قد والیاں حسین و جمیل نرگسی نین اے چارے بیبیاں بڑیاں سونیاں حسین و جمیل اچے لمبے قد والیاں اما امینہ فرمانیاں نے ایک میرے سجے کھڑی ہو جاندی ہے ایک کھبے کھڑی ہو جاندی ہے ایک پیراں وال کھڑی ہو جاندی ہے ایک سرانے وال کھڑی ہو جاندی ہے تے میں ویکھ کے انیاں اے بیبیو میں تانوں پہلے اپنے قبیلے وچ نہیں ویکھیا پہلے مکے وچ نہیں ویکھیا پہلے عرب وچ نہیں ویکھیا تسی کون ہو تے کتھوں آئے ہو تو بیول کہندیاں نے امینہ پریشان نہ ہو اے حوا ساری آدمیت دی ماں اے اے حاجر حضرت اسماعیل دی ماں اے ابراہیم دی بیوی اے آسیہ فرعون دی بیوی اے اے عیسیٰ علیہ السلام دی ماں مریم پاک نے تے میں سوال کیتا مولا اج بچہ پیدا ہوے ٹھوکر نیاز بیگ دے اندر تے دائی ٹھوکر نیاز بیگ دی ہوندی اے اج بچہ لاہور وچ پیدا ہوے تے دائیاں لاہور دی ہوندیاں نے بچہ پنجاب دے کسے ضلع وچ ہوے دائیاں وی اسے ضلع دی ہوندیاں نے مولا ایدی کی وجہ اے اے کیسا گھرانہ اے اے کیسا عظمت والا گھرانہ اے میرے نبی دی ولادت ہوے تے دائیاں جنت وچ آوندیاں نے سیدہ طیبہ طاہرہ عابدہ زاہدہ راقیہ متقیہ مفسرہ محققہ قاریہ ساجدہ مخدومہ کائنات مسومہ کائنات سیدہ فاطمہ زہرا سلام اللہ علیہا آپ دی ولادت ہوے تے دائیاں جنت وچ آوندیاں نے اے دائیاں جنت وچ آوندیاں نے تے سنیو توجہ کریا جے اگر میرے آقا امام الانبیاء دے پیارے ویر مولا کائنات مولا علی شیر خدا دی ولادت ہوے تے دائیاں جنت وچ آوندیاں نے اگر مولا حسن پاک دی ولادت ہوے تے دائیاں جنت وچ آوندیاں نے اگر مولا حسین پاک دی ولادت ہوے تے دائیاں جنت وچ آوندیاں نے مولا جتھوں دا بچہ ہوے دائیاں وی اوتھوں دی آوندیاں نے پر اس گھرانے تے آ کے اس گھرانے تے آ کے میری نظر ٹک گئی ہے میری نظر رک گئی ہے میری زبان ٹھہر گئی ہے کہ مولا کیسا گھرانہ ہے تے کیسا گھرانہ ہے میرا نبی آوے تے دائیاں جنت دیاں میرا علی آوے تے دائیاں جنت دیاں
ਦੀਆਂ ਸੈਯਦਾ ਜ਼ਹਰਾ ਬਾਗਾਂ ਦੇ ਦਾਈਆਂ ਜੰਨਤ ਦੀਆਂ ਮੌਲਾ ਹਸਨ ਆਵੇ ਤੇ ਦਾਈਆਂ ਜੰਨਤ ਦੀਆਂ ਮੌਲਾ ਹੁਸੈਨ ਆਵੇ ਤੇ ਦਾਈਆਂ ਜੰਨਤ ਦੀਆਂ ਫਿਰ ਮੈਂ ਤੇ ਕਹਿਣਾ ਹੁੰਨਾ ਵਾ ਕਿ ਤੁਸੀਂ ਵੀ ਆਖੋ ਸਾਰੇ ਅਜ਼ਮਤ ਆਲੇ ਨਬੀ ਅਜ਼ਮਤ ਆਲੇ ਨਬੀ ਬੋਲ ਨਾ ਜਾਣਾ ਲੋਗੋ ਅਜ਼ਮਤ ਆਲੇ ਨਬੀ ਅਜ਼ਮਤ ਆਲੇ ਨਬੀ ਬੋਲ ਨਾ ਜਾਣਾ ਲੋਗੋ ਦੇਖਣਾ ਗੈਰ ਕੀ ਬਾਤੋਂ ਮੇਂ ਦੇਖਣਾ ਗੈਰ ਕੀ ਬਾਤੋਂ ਮੇਂ ਨਯਾ ਨਾ ਲੋਗੋ ਔਰ ਜਬ ਫਰਿਸ਼ਤਾ ਔਰ ਜਬ ਫਰਿਸ਼ਤਾ ਅਜਲ ਸੁਨੀ ਤਾਰੂਫ ਪੁੱਛੇ ਜਬ ਫਰਿਸ਼ਤਾ ਅਜਲ ਸੁਨੀ ਤਾਰੂਫ ਪੁੱਛੇ ਤੇ ਕੀ ਕਹਿਣਾ ਹੈ ਮੈਂ ਗਦਾਏ ਦਰ ਜ਼ਹਰਾ ਮੈਂ ਗਦਾਏ ਦਰ ਜ਼ਹਰਾ ਹੋਈਏ ਪਤਾ ਨਾ ਲੋਗੋ ਮੈਂ ਗਦਾਏ ਦਰ ਜ਼ਹਰਾ ਮੈਂ ਗਦਾਏ ਦਰ ਜ਼ਹਰਾ ਹੋਈਏ ਪਤਾ ਨਾ ਲੋਗੋ ਅਜ਼ਮਤ ਆਲੇ ਨਬੀ ਅਜ਼ਮਤ ਆਲੇ ਨਬੀ ਬੋਲ ਨਾ ਜਾਣਾ ਲੋਗੋ ਮੇਰੇ ਆਕਾ ਇਮਾਮ ਉਲ ਅੰਬੀਆ ਦੇ ਪਿਆਰੇ ਗੁਲਾਮਤ ਵਜੋਂ ਕਰਿਆ ਜੀ ਮੈਂ ਅਰਜ਼ ਕਰਨਾ ਸਾ ਪਿਆ ਕਿ ਮੇਰੇ ਆਕਾ ਇਮਾਮ ਉਲ ਅੰਬੀਆ ਦੀ ਵਿਲਾਦਤ ਦਾ ਵਕਤ ਤੇ ਦਾਈਆਂ ਜੰਨਤ ਵਿੱਚੋਂ ਆਈਆਂ ਜੰਨਤ ਵਿੱਚੋਂ ਕਾਦੇ ਵਾਸਤੇ ਸੋਹਣਿਆ ਸਾਨੂੰ ਆਪਣੀ ਨੌਕਰੀ ਵਿੱਚ ਕਬੂਲ ਕਰ ਲੈ ਅਗਰ ਤੂੰ ਕਬੂਲ ਕਰ ਲਿਆ ਕਿਆਮਤ ਤੱਕ ਨਾ ਜ਼ਿੰਦਾ ਰਹਿ ਜਾਏਗਾ ਮੇਰੇ ਆਕਾ ਇਮਾਮ ਉਲ ਅੰਬੀਆ ਮਦੀਨੇ ਦੇ ਤਾਜਦਾਰ ਦੀ ਜਲਵਾ ਕਰੀ ਹੋਣ ਵਾਲੀ ਏ ਹਜ਼ੂਰ ਦੀ ਅੰਮਾ ਜਾਣ ਫਰਮਾਉਂਦੀਆਂ ਨੇ ਹਜ਼ੂਰ ਦੀ ਅੰਮਾ ਜਾਣ ਫਰਮਾਉਂਦੀਆਂ ਨੇ ਸਿਤਾਰੇ ਮੇਰੇ ਘਰ ਦੇ ਨੀਵੇਂ ਨੀਵੇਂ ਹੋ ਗਏ ਨੇ ਮੈਂ ਵੇਖਦੀ ਹਾਂ ਕਿਧਰੇ ਕੋ ਸਿਤਾਰਾ ਮੇਰੇ ਵਿਹੜੇ ਵਿੱਚ ਨਾ ਡਿੱਗ ਪਵੇ ਮੇਰੇ ਘਰ ਨਾ ਗਿਰ ਜਾਵੇ ਅੰਮਾ ਵੀ ਨਾ ਫਰਮਾਉਂਦੀਆਂ ਨੇ ਉਹ ਦੁਨੀਆ ਵਾਲਿਓ ਜਦੋਂ ਮੇਰੇ ਪੁੱਤਰ ਦੀ ਵਿਲਾਦਤ ਦਾ ਵੇਲਾ ਆਇਆ ਏ ਮੇਰੇ ਅੱਲਾਹ ਦੀ ਵਿਲਾਦਤ ਦਾ ਵੇਲਾ ਆਇਆ ਏ ਰਾਤ ਜਾਂਦੀ ਸੀ ਪਈ ਆਉਂਦਾ ਸੀ ਪਿਆ ਤੇ ਰੱਬੇ ਕਾਇਨਾਤ ਨੇ ਫਰਮਾਇਆ ਜਬਰੀਲ ਯਾ ਰੱਬੇ ਜਿਹੜੀ ਲੁਕਮ ਹੋਵੇ ਫਰਮਾਇਆ ਜੰਨਤ ਦੇ ਸਾਰੇ ਦਰਵਾਜ਼ੇ ਖੋਲ ਦਿਓ ਦੋਜ਼ਖ ਦੇ ਸਾਰੇ ਬੰਦ ਕਰ ਦਿਓ ਮੌਲਾ ਤੇਰੇ ਹੁਕਮ ਦੀ ਤਮੀਲ ਹੋਵੇਗੀ ਰੱਬੇ ਕਾਇਨਾਤ ਫਰਮਾਇਆ ਅੱਜ ਇਸਰਾਇਲ ਨੂੰ ਛੁੱਟੀ ਦੇ ਦਿਓ ਅੱਜ ਕਿਸੇ ਦੀ ਰੂਹ ਕਬਜ਼ ਨਾ ਕਰੇ ਮੌਲਾ ਤੇਰੇ ਹੁਕਮ ਦੀ ਤਮੀਲ ਹੋਵੇਗੀ ਇਸਰਾਫੀਲ ਨੂੰ ਛੁੱਟੀ ਦੇ ਦਿਓ ਅੱਜ ਸੂਰ ਨਹੀਂ ਫੂਕਣਾ ਅੱਜ ਕਿਆਮਤ ਨਹੀਂ ਆਉਣੀ ਅੱਜ ਦਿਆਮੀਨਾ ਦੇ ਲਾਲ ਨੇ ਆਉਣਾ ਏ ਇਧਰ ਮੁਸਲਮਾਨੋ ਜਬਰੀਲ ਅਮੀਨ ਨੂੰ ਰੱਬੇ ਕਾਇਨਾਤ ਹੁਕਮ ਫਰਮਾਇਆ ਲੈ ਜਬਰੀਲ ਤਿੰਨ ਝੰਡੇ ਲੈ ਜਾ ਤਿੰਨ ਝੰਡੇ ਲੈ ਜਾ ਤੇ ਝੰਡੇ ਲਿਜਾ ਕੇ ਕੀ ਕਰਨਾ ਹੈ ਮੌਲਾ ਝੰਡਿਆਂ ਦਾ ਕੀ ਕਰਨਾ ਹੈ ਫਰਮਾਇਆ ਇੱਕ ਮਸ਼ਰਕ ਵਿੱਚ ਲਾ ਦੇ ਇੱਕ ਮਗਰਬ ਵਿੱਚ ਲਾ ਦੇ ਇੱਕ ਬੈਤੁੱਲਾ ਦੀ ਛੱਤ ਤੇ ਲਾ ਦੇ ਮੌਲਾ ਵਜ੍ਹਾ ਕੀ ਹੈ ਫਰਮਾਇਆ ਜਦੋਂ ਬਾਦਸ਼ਾਹ ਆਉਂਦੇ ਨੇ ਜਦੋਂ ਮੁਲਕਾਂ ਦੇ ਬਾਦਸ਼ਾਹ ਆਉਂਦੇ ਨੇ ਤੇ ਝੰਡੇ ਲਹਿਰਾਏ ਜਾਂਦੇ ਨੇ ਝੰਡੇ ਲਹਿਰਾਏ ਜਾਂਦੇ ਨੇ ਅੱਜ ਮੈਂ ਆਪਣੇ ਮਹਬੂਬ ਨੂੰ ਦੁਨੀਆਂ ਤੇ ਭੇਜ ਰਿਹਾ ਵਾਂ ਇੱਕ ਮਸ਼ਰਕ ਵਿੱਚ ਝੰਡਾ ਲਾ ਦੇ ਇੱਕ ਮਗਰਬ ਵਿੱਚ ਝੰਡਾ ਲਾ ਦੇ ਇੱਕ ਬੈਤੁੱਲਾ ਦੀ ਛੱਤ ਤੇ ਲਾ ਦੇ ਤੇ ਦੁਨੀਆਂ ਵਾਲਿਆਂ ਨੂੰ ਐਲਾਨ ਕਰ ਦੇ ਅੱਜ ਇੱਕ ਦੋ ਚਾਰ ਮੁਲਕਾਂ ਦਾ ਨਹੀਂ ਬਲਕਿ ਖੁਦਾ ਦੀ ਖੁਦਾਈ ਦਾ ਬਾਦਸ਼ਾਹ ਆ ਰਿਹਾ ਖੁਦਾ ਦੀ ਖੁਦਾਈ ਦਾ ਬਾਦਸ਼ਾਹ ਆ ਰਿਹਾ ਹੈ ਮੇਰੇ ਆਕਾ ਇਮਾਮ ਉਲ ਅੰਬੀਆ ਦੇ ਪਿਆਰੇ ਗੁਲਾਮੋ ਰੱਬੇ ਕਾਇਨਾਤ ਨੇ ਫਰਮਾਇਆ ਜਬਰੀਲ ਅੱਜ ਕਿਸੇ ਦੇ ਘਰ ਬੱਚੀ ਪੈਦਾ ਨਾ ਹੋਵੇ ਅੱਜ ਜਿੰਦੇ ਘਰ ਪੈਦਾ ਹੋਵੇ ਪੁੱਤਰ ਹੀ ਪੈਦਾ ਹੋਵੇ ਜਿੰਦੇ ਘਰ ਜੰਮੇ ਅੱਜ ਪੁੱਤਰ ਜੰਮੇ ਕਿਸੇ ਦੇ ਘਰ ਬੇਟੀ ਪੈਦਾ ਨਾ ਹੋਵੇ ਮੌਲਾ ਇਹਦੀ ਕੀ ਵਜ੍ਹਾ ਹੈ ਰੱਬੇ ਕਾਇਨਾਤ ਫਰਮਾਇਆ ਮੱਕੇ ਵਾਲਿਆਂ ਦੇ ਘਰ ਬੱਚੀ ਪੈਦਾ ਹੋਵੇ ਤੇ ਫੂੜੀਆਂ ਵਿਛਾ ਲੈਂਦੇ ਨੇ ਇਹ ਰੋਂਦੇ ਨੇ ਕੰਮ ਕਰਦੇ ਨੇ ਤੇ ਅੱਜ ਮੇਰੇ ਮਹਬੂਬ ਨੇ ਦੁਨੀਆਂ ਤੇ ਜਾਣਾ ਹੈ ਅੱਜ ਕੋਈ ਰੋਂਦਾ ਨਾ ਹੋਵੇ ਅੱਜ ਜਿੱਧਰ ਵੀ ਆਵਾਜ਼ ਆਵੇ ਮੁਸਕਰਾਉਣ ਦੀ ਆਵਾਜ਼ ਆਵੇ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋਣ ਹਰ ਪਾਸੇ ਬਹਾਰਾਂ ਹੀ ਬਹਾਰਾਂ ਹੋਣ ਪਰ ਦੁਨੀਆਂ ਵਾਲਿਓ ਜਾਣਦੇ ਹੋ ਨਾ ਜਦੋਂ ਅੱਲਾ ਕਿਸੇ ਨੂੰ ਪੁੱਤਰ ਦੇਵੇ ਤੇ ਮਾਪੇ ਖੁਸ਼ੀ ਕਰਦੇ ਨੇ ਦਾਦਕੇ ਖੁਸ਼ੀ ਕਰਦੇ ਨੇ ਨਾਨਕੇ ਖੁਸ਼ੀ ਕਰਦੇ ਨੇ ਮਾਂ ਬਾਪ ਮਠਿਆਈਆਂ ਵੰਡਦੇ ਨੇ ਕਦੀ ਮਾਂ ਬਾਪ ਪੈਸਾ ਵੰਡਦੇ ਨੇ ਤੇ ਮੈਂ ਕਿੰਜ ਕਹਿੰਦਾ ਪੁੱਤਰ ਜੰਮੇ ਕਿਸੇ ਦਾ ਉਸ ਵੇਲੇ
ਹੁੰਦਾ ਬਾਪ ਮਿਠਾਈਆਂ ਦੇ ਥਾਲ ਵੰਡੇ ਹੁੰਦੇ ਵੰਡ ਵੰਡੀ ਵਿੱਚ ਫਰਕ ਲਖਾ ਤੇ ਕੋਈ ਨਾਲ ਤੋਫੀਕ ਦੇ ਮਾਲ ਵੰਡੇ ਤੇ ਸਾਰੀ ਆਪਣੇ ਜ਼ਰਫ ਦੀ ਗੱਲ ਯਾਰੋ ਕੋਈ ਵੰਡੇ ਮਠਿਆਈਆਂ ਕੋਈ ਮਾਲ ਵੰਡੇ ਆਮਦ ਜਦੋਂ ਹਜ਼ੂਰ ਦੀ ਹੋਈ ਨਾਸਰ ਅੱਲਾ ਪਾਕ ਨੇ ਮਾਈਆਂ ਨੂੰ ਲਾਲ ਵੰਡੇ ਆਮਦ ਜਦੋਂ ਹਜ਼ੂਰ ਦੀ ਹੋਈ ਨਾਸਰ ਅੱਲਾ ਪਾਕ ਨੇ ਮਾਈਆਂ ਨੂੰ ਲਾਲ ਵੰਡੇ ਵਾਸਤੇ ਰੱਬ ਵੀ ਖੁਸ਼ੀਆਂ ਮਨਾਉਂਦਾ ਪਿਆ ਅੱਜ ਮੇਰੇ ਯਾਰ ਨੇ ਦੁਨੀਆ ਤੇ ਜਾਣਾ ਹੈ ਅੱਜ ਮੇਰੇ ਮਹਿਬੂਬ ਨੇ ਦੁਨੀਆ ਤੇ ਜਾਣਾ ਹੈ ਇਹ ਹਲਕੇ ਕਾਇਨਾਤ ਅੱਜ ਖੁਸ਼ੀਆਂ ਮਨਾ ਰਿਹਾ ਹੈ ਇਹ ਰੱਬ ਫਰਮਾ ਰਿਹਾ ਹੈ ਜਬਰੀਲ ਅੱਜ ਸਾਰੀਆਂ ਤਿਆਰੀਆਂ ਕਰ ਦੇ ਇਹ ਚੰਡੇ ਵੀ ਲੈ ਜਾ ਚੰਡੇ ਵੀ ਲੈ ਜਾ ਅਸੀਂ ਵੀ ਅੱਜ ਗਲੀ ਗਲੀ ਆਨੇ ਆ ਗਲੀਆਂ ਮੁਹੱਲੇ ਸਜਾਓ ਸਾਰੇ ਗਲੀਆਂ ਮੁਹੱਲੇ ਸਜਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਦੁਨੀਆ ਤੇ ਆਇਆ ਹੱਥ ਬੁਲੰਦ ਕਰੋ ਜਿਹਨੂੰ ਜਿਹਨੂੰ ਖੁਸ਼ੀ ਏ ਮੇਰੇ ਆਕਾ ਦੀ ਆਮਦ ਦੀ ਚੰਡੇ ਬਣਾ ਕੇ ਜ਼ਰਾ ਲਹਿਰਾਓ ਤੇ ਆਖੋ ਗਲੀਆਂ ਮੁਹੱਲੇ ਸਜਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਦੁਨੀਆ ਤੇ ਆਇਆ ਘਰ ਘਰ ਮਿਲਾਦ ਮਨਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਦੁਨੀਆ ਤੇ ਆਇਆ ਘਰ ਘਰ ਮਿਲਾਦ ਮਨਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਜਿਬਰਾਇਲ ਕੀਤਾ ਇਲਾਨੇ ਆਇਆ ਨਬੀਆਂ ਦਾ ਸੁਲਤਾਨੇ ਜਿਬਰਾਇਲ ਕੀਤਾ ਇਲਾਨੇ ਆਇਆ ਨਬੀਆਂ ਦਾ ਸੁਲਤਾਨੇ ਚੰਡੇ ਤੇ ਚੰਡੀਆਂ ਲਗਾਓ ਸਾਰੇ ਚੰਡੇ ਤੇ ਚੰਡੀਆਂ ਲਗਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਘਰ ਘਰ ਮਿਲਾਦ ਮਨਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਦੁਨੀਆ ਤੇ ਆਇਆ ਉਹਨਾਂ ਬੇਲੀਆਂ ਬਖਸ਼ਿਆ ਜਾਣਾ ਜਿੰਨਾ ਘਰ ਮੇਲਾਦ ਮਨਾਉਣਾ ਉਹਨਾਂ ਬੇਲੀਆਂ ਬਖਸ਼ਿਆ ਜਾਣਾ ਉਹ ਜਿੰਨਾ ਘਰ ਮੇਲਾਦ ਮਨਾਉਣਾ ਉਹਦੇ ਗੁਲਾਮ ਸਦਾਓ ਸਾਰੇ ਉਹਦੇ ਗੁਲਾਮ ਸਦਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਘਰ ਘਰ ਮਿਲਾਦ ਮਨਾਓ ਸਾਰੇ ਸੋਹਣਾ ਦੁਨੀਆ ਤੇ ਆਇਆ ਦੁਨੀਆ ਸਾਡੇ ਆਕਾ ਦੀ ਵਿਲਾਦਤ ਤੇ ਰੱਬ ਵੀ ਖੁਸ਼ੀਆਂ ਮਨਾਉਂਦਾ ਸਾਰੇ ਨਬੀ ਖੁਸ਼ ਨੇ ਅੱਲਾ ਦੀ ਮਖਲੂਕ ਸਾਰੀ ਰਾਜ਼ੀ ਏ ਕਾਹਦੇ ਵਾਸਤੇ ਅੱਜ ਅੱਲਾ ਦਾ ਹਬੀਬ ਦੁਨੀਆ ਤੇ ਆ ਰਿਹਾ ਫਿਰ ਮੇਰੇ ਆਕਾ ਇਮਾਮ ਉਲੰਬੀਆ ਦੇ ਪਿਆਰੇ ਗੁਲਾਮੋ ਮੇਰੇ ਲਜਪਾਲ ਨਬੀ ਦੀ ਆਮਦ ਤੋਂ ਪਹਿਲੇ ਸਰਕਾਰ ਦੀ ਆਮਦ ਤੋਂ ਪਹਿਲੇ ਬੱਚੀਆਂ ਨੂੰ ਜ਼ਿੰਦਾ ਦਰਗੌਰ ਕੀਤਾ ਜਾਂਦਾ ਸੀ ਬੱਚੀਆਂ ਨੂੰ ਜ਼ਿੰਦਾ ਦਰਗੌਰ ਕੀਤਾ ਜਾਂਦਾ ਸੀ ਔਰਤ ਦੀ ਕੋਈ ਇੱਜ਼ਤ ਨਹੀਂ ਸੀ ਔਰਤ ਦੀ ਕੋਈ ਵੈਲਿਊ ਤੇ ਕੋਈ ਹਯਾ ਨਹੀਂ ਸੀ ਕੀਤੀ ਜਾਂਦੀ ਲੇਕਿਨ ਜਦੋਂ ਤੇਰੇ ਤੇ ਮੇਰੇ ਕਰੀਮ ਤੇ ਲਜਪਾਲ ਦੁਨੀਆ ਤੇ ਜਲਵਾਗਰ ਹੋਏ ਤੇ ਹਜ਼ੂਰ ਆਕਾ ਅਲੈਹਿ ਸਲਾਤੁ ਵਸਲਾਮ ਨੇ ਆ ਕੇ ਇਹ ਪੈਗਾਮ ਦਿੱਤਾ ਦੁਨੀਆ ਵਾਲਿਓ ਇਹ ਔਰਤ ਅਗਰ ਮਾਂ ਦੇ ਰੂਪ ਵਿੱਚ ਆਏਗੀ ਤੁਹਾਡੇ ਵਾਸਤੇ ਪੈਰਾਂ ਥੱਲੇ ਜੰਨਤ ਲੈ ਕੇ ਆਏਗੀ ਬੋਲੋ ਸੁਭਾਨ ਅੱਲਾਹ ਖਲ ਕੇ ਕਾਇਨਾਤ ਦੇ ਮਹਿਬੂਬ ਨੇ ਫਰਮਾਇਆ ਕਿ ਔਰਤ ਅਗਰ ਇਹ ਭੈਣ ਦੇ ਰੂਪ ਵਿੱਚ ਆਏਗੀ ਤੁਹਾਡੇ ਵਾਸਤੇ ਗੈਰਤ ਲੈ ਕੇ ਆਏਗੀ ਅਗਰ ਇਹ ਬੇਟੀ ਦੇ ਰੂਪ ਵਿੱਚ ਆਏਗੀ ਤੇ ਅੱਲਾ ਦੀ ਰਹਿਮਤ ਬਣ ਕੇ ਆਏਗੀ ਅਗਰ ਬੀਵੀ ਦੇ ਰੂਪ ਵਿੱਚ ਆਏਗੀ ਤੁਹਾਡੀ ਇੱਜ਼ਤ ਬਣ ਕੇ ਆਏਗੀ ਦੁਨੀਆ ਵਾਲਿਓ ਮੇਰੇ ਨਬੀ ਪਾਕ ਅਲੈਹਿ ਸਲਾਤੁ ਵਸਲਾਮ ਦੇ ਮਿਲਾਦ ਦੀ ਬਰਕਤ ਹੈ ਕਿ ਔਰਤਾਂ ਨੂੰ ਇੱਜ਼ਤ ਮਿਲੀ ਔਰਤਾਂ ਨੂੰ ਵੀ ਮੁਸਲਮਾਨ ਨੂੰ ਜੀਣ ਦਾ ਸਹਾਰਾ ਮਿਲਿਆ ਤੇ ਜੀਣ ਵਾਸਤੇ ਇਹਨਾਂ ਨੂੰ ਅੱਲਾ ਨੇ ਆਪਣੇ ਮਹਿਬੂਬ ਦੀ ਇੱਜ਼ਤ ਵਿੱਚ ਸਾਕਾ ਫਰਮਾਇਆ ਆਓ ਮੇਰੇ ਆਕਾ ਇਮਾਮ ਉਲੰਬੀਆ ਦੇ ਪਿਆਰੇ ਗੁਲਾਮੋ ਪਰਦੇ ਵਿੱਚ ਮੇਰੀਆਂ ਯਕੀਨਨ ਮਾਵਾਂ ਬਹਿਣਾਂ ਵੀ ਸੁਣਦੀਆਂ ਹੋਣਗੀਆਂ ਤੇ ਮੈਂ ਅੱਜ ਦੱਸਣਾ ਚਾਹਨਾ ਕਿ ਨਬੀ ਦੇ ਮਿਲਾਦ ਵਿੱਚੋਂ ਮਰਦਾਂ ਨੂੰ ਹਿੱਸਾ ਮਿਲਿਆ ਔਰਤਾਂ ਨੂੰ ਵੀ ਮਿਲਿਆ
ਹਜ਼ੂਰ ਦੇ ਪਿਆਰੇ ਗੁਲਾਮੋ ਇੱਕ ਦਿਨ ਲਜਬਾ ਇਲਾਕਾ ਮਦੀਨੇ ਦੇ ਤਾਜਦਾਰ ਸਰਕਾਰ ਬੈਠੇ ਹੋਏ ਨੇ ਹਜ਼ੂਰ ਦੀ ਮਹਿਫਲ ਸੱਜੀ ਹੋਈ ਹੈ ਹਜ਼ੂਰ ਦੇ ਸਿਆਬਾ ਇਰਦ ਗਿਰਦ ਬੈਠੇ ਹੋਏ ਨੇ ਉਸ ਮਹਿਫਲ ਦਾ ਸਮਾਂ ਤੇ ਮੰਦਰ ਕੀ ਹੋਵੇਗਾ ਅੱਜ ਵੇਖੋ ਨਾ ਅਸੀਂ ਸਾਰੇ ਹਜ਼ੂਰ ਦੇ ਨੌਕਰ ਇਕੱਠੇ ਹੋ ਕੇ ਬੈਠੇ ਹਾਂ ਤੇ ਗੱਲਾਂ ਵੀ ਸਰਕਾਰ ਦੀਆਂ ਕਰਦੇ ਹਾਂ ਬਈ ਉਸ ਮਹਿਫਲ ਦਾ ਰੰਗ ਤੇ ਸਮਾਂ ਕੀ ਮੈਂ ਬਿਆਨ ਕਰਾਂ ਜਿਸ ਮਹਿਫਲ ਵਿੱਚ ਜਨਾਬੇ ਆਮੀਨਾ ਦੇ ਲਾਲ ਤੇਰੇ ਤੇ ਮੇਰੇ ਲਜਬਾ ਲਾਕਾ ਤਸ਼ਰੀਫ ਫਰਮਾਉਣਗੇ ਔਰ ਮੇਰੇ ਨਬੀ ਦੇ ਸਿਆਬਾ ਬੈਠੇ ਹੋਣਗੇ ਮੈਂ ਤੇ ਹੋਏ ਕਮਾਂਗਾ ਕਿਤਨੇ ਹਸੀਨ ਤੇਰੀ ਮਹਿਫਲ ਕੇ ਨਜ਼ਾਰੇ ਹੋ ਗਏ ਕਿਤਨੇ ਹਸੀਨ ਤੇਰੀ ਮਹਿਫਲ ਕੇ ਨਜ਼ਾਰੇ ਹੋ ਗਏ ਜਬ ਤੇਰੇ ਪਾਸ ਤੇਰੇ ਯਾਰ ਪਿਆਰੇ ਹੋ ਗਏ ਔਰ ਜਿਸ ਵਕਤ ਤੇ ਖਿਦਮਤ ਮੈਂ ਉਨਕੀ ਅਬੂ ਬਕਰ ਉਮਰ ਉਸਮਾਨ ਓ ਅਲੀ ਉਸ ਵਕਤ ਰਸੂਲ ਅਕਰਮ ਕੇ ਦਰਬਾਰ ਕਾ ਆਲਮ ਕਿਆ ਹੋਗਾ ਹਰ ਕੋਈ ਫਿਦਾ ਹੈ ਬਿਨ ਦੇਖੇ ਯਾਰੋ ਦੀਦਾਰ ਕਾ ਆਲਮ ਕਿਆ ਹੋਗਾ ਮੇਰੇ ਆਕਾ ਇਮਾਮ ਉਲ ਅੰਬੀਆ ਤਸ਼ਰੀਫ ਫਰਮਾਨੇ ਹਜ਼ੂਰ ਦੀ ਬਾਰਗਾਹ ਦੇ ਅੰਦਰ ਇੱਕ ਨੌਜਵਾਨ ਆ ਗਿਆ ਅਰਜ਼ ਕੀਤੀ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਆਕਾ ਮੈਂ ਤਬਾਹੋ ਬਰਬਾਦ ਹੋ ਗਿਆ ਸੋਹਣਿਆ ਮੈਂ ਹਲਾਕ ਹੋ ਗਿਆ ਮੈਂ ਤਬਾਹੋ ਬਰਬਾਦ ਹੋ ਗਿਆ ਮੇਰੇ ਆਕਾ ਇਮਾਮ ਉਲ ਅੰਬੀਆ ਫਰਮਾਇਆ ਕੀ ਹੋਇਆ ਕੋਈ ਗੱਲ ਤੇ ਦੱਸ ਨਾ ਅਰਜ਼ ਕਰਦਾ ਸੋਹਣਿਆ ਮੈਂ ਤਬਾਹੋ ਬਰਬਾਦ ਹੋ ਗਿਆ ਮੈਂ ਗੁਨਾਹਾਂ ਵਿੱਚ ਗਰਕ ਹੋ ਗਿਆ ਮੇਰੇ ਆਕਾ ਫਰਮਾਉਂਦੇ ਨੇ ਕਿੰਨੇ ਕੋ ਗੁਨਾਹ ਕੀਤੇ ਅਰਜ਼ ਕੀਤੀ ਸੋਹਣਿਆ ਸਾਬ ਕੋਈ ਨਹੀਂ ਗੁਨਾਹਾਂ ਦਾ ਮੇਰੇ ਆਕਾ ਇਮਾਮ ਉਲ ਅੰਬੀਆ ਮਦੀਨੇ ਦੇ ਤਾਜਦਾਰ ਸਰਕਾਰ ਨੇ ਫਰਮਾਇਆ ਕਿ ਤੇਰੇ ਗੁਨਾਹ ਸਮੁੰਦਰ ਦੇ ਪਾਣੀ ਦੇ ਕਤਰਾਂ ਨਾਲੋਂ ਜ਼ਿਆਦਾ ਹੈ ਅਰਜ਼ ਕਰਦਾ ਸੋਹਣਿਆ ਸਮੁੰਦਰ ਦੇ ਪਾਣੀ ਦੇ ਕਤਰਿਆਂ ਦਾ ਹਿਸਾਬ ਕੋਈ ਨਹੀਂ ਮੇਰੇ ਗੁਨਾਹ ਬੜੇ ਨੇ ਮੇਰੇ ਆਕਾ ਇਮਾਮ ਉਲ ਅੰਬੀਆ ਨੇ ਫਰਮਾਇਆ ਸਰਕਾਰ ਨੇ ਫਰਮਾਇਆ ਕਿ ਦਰਖਤਾਂ ਦੇ ਪੱਤਿਆਂ ਨਾਲੋਂ ਜ਼ਿਆਦਾ ਤੇਰੇ ਗੁਨਾਹ ਨੇ ਅਰਜ਼ ਕਰਦਾ ਯਾ ਰਸੂਲ ਅੱਲਾਹ ਦਰਖਤਾਂ ਦੇ ਪੱਤਿਆਂ ਦਾ ਹਿਸਾਬ ਕੋਈ ਨਹੀਂ ਪਰ ਮੇਰੇ ਗੁਨਾਹ ਬੜੇ ਨੇ ਮੇਰੇ ਆਕਾ ਇਮਾਮ ਉਲ ਅੰਬੀਆ ਨੇ ਫਰਮਾਇਆ ਇਹ ਕਿਆ ਰੇਤ ਦੇ ਜ਼ਰਿਆਂ ਨਾਲੋਂ ਜ਼ਿਆਦਾ ਤੇਰੇ ਗੁਨਾਹ ਨੇ ਅਰਜ਼ ਕਰਦਾ ਯਾ ਰਸੂਲ ਅੱਲਾਹ ਇਸ ਗੱਲ ਦਾ ਹਿਸਾਬ ਕੋਈ ਨਹੀਂ ਪਰ ਮੇਰੇ ਗੁਨਾਹ ਬੜੇ ਨੇ ਮੇਰੇ ਆਕਾ ਦੀ ਸਲਾਤ ਤੋਂ ਸਲਾਮ ਫਰਮਾਉਂਦੇ ਕਿਹੜਾ ਗੁਨਾਹ ਕੀਤਾ ਈ ਯਾ ਰੱਬ ਦੀ ਰਹਿਮਤ ਨਾਲੋਂ ਵੀ ਜ਼ਿਆਦਾ ਤੇਰੇ ਗੁਨਾਹ ਨੇ ਅਰਜ਼ ਕੀਤੀ ਲਜਬਾਲੋ ਰੱਬ ਦੀ ਰਹਿਮਤ ਨਾਲੋਂ ਤੇ ਜ਼ਿਆਦਾ ਨਹੀਂ ਹੋ ਸਕਦੇ ਰੱਬ ਦੀ ਰਹਿਮਤ ਤੇ ਜ਼ਿਆਦਾ ਏ ਮੇਰੇ ਗੁਨਾਹ ਥੋੜੇ ਨੇ ਰੱਬ ਦੀ ਰਹਿਮਤ ਜ਼ਿਆਦਾ ਏ ਮੇਰੇ ਆਕਾ ਇਮਾਮ ਉਲ ਅੰਬੀਆ ਫਰਮਾਇਆ ਦੱਸ ਇਹ ਕੀ ਗੱਲ ਏ ਕਿਉਂ ਪਰੇਸ਼ਾਨ ਏ ਅਰਜ਼ ਕਰਦਾ ਸੋਹਣੇ ਦੌਰੇ ਜਾਹਲੀਅਤ ਦੇ ਅੰਦਰ ਮੈਂ 1-70 ਬੱਚੀਆਂ ਜਿੰਦਾ ਦਰਗੌਰ ਕੀਤੀਆਂ ਜਿਹੜੀ ਕਿਸੇ ਦੇ ਘਰ ਪੈਦਾ ਹੋਣੀ ਮੈਂ ਆਪਣੇ ਕਬੀਲੇ ਦਾ ਸਰਦਾਰ ਸਾਂ ਤੇ ਮੈਂ ਬੱਚੀਆਂ ਜਿੰਦਾ ਦਰਗੌਰ ਕਰਦਾ ਰਿਹਾ ਸੋਹਣਿਆ ਵੀ ਵੇਲਾ ਆਇਆ ਜਦੋਂ ਮੇਰੀ ਬੀਵੀ ਉਮੀਦ ਨਾਲ ਸੀ ਤੇ ਮੈਂ ਆਪਣੀ ਬੀਵੀ ਨੂੰ ਕਿਹਾ ਮੈਂ ਤਜਾਰਤ ਵਾਸਤੇ ਚੱਲੇ ਆਵਾਂ ਅਗਰ ਬੇਟਾ ਪੈਦਾ ਹੋਇਆ ਤੇ ਪਰਵਰਿਸ਼ ਕਰ ਲੈਣੀ ਅਗਰ ਬੇਟੀ ਪੈਦਾ ਹੋਵੇ ਤੇ ਪਰਵਰਿਸ਼ ਨਾ ਕਰੇ ਨੂੰ ਜਿੰਦਾ ਦਰਗੌਰ ਕਰਵਾ ਦੇਣੀ ਬੀਵੀ ਕਹਿਣ ਲੱਗੀ ਠੀਕ ਹੈ ਇਹ ਸਰਕਾਰ ਮੈਂ 3-4 ਸਾਲਾਂ ਬਾਅਦ ਘਰ ਆਇਆ ਜਦੋਂ ਮੈਂ ਵਾਪਸ ਆਇਆ ਤਜਾਰਤ ਤੋਂ ਤੇ ਸੋਹਣਿਆ ਜਦੋਂ ਮੈਂ ਘਰ ਆਇਆ ਕਿ ਕੁੰਡੀ ਖੜਕਾਈਏ ਦਰਵਾਜ਼ਾ ਖੜਕਾਇਆ ਏ ਇਹ ਦਰਵਾਜ਼ਾ ਖੜਕਾਉਣ ਤੋਂ ਪਹਿਲੇ ਮੈਂ ਆਪਣੇ ਘਰ ਦੇ ਦਰਵਾਜ਼ੇ ਤੇ ਪਹੁੰਚਿਆ ਵਾਂ ਅੰਦਰੋਂ ਮਾਂ ਤੇ ਬੇਟੀ ਦੀ ਗੁਫ਼ਤਗੂ ਦੀ ਆਵਾਜ਼ ਆਉਂਦੀ ਏ ਭਈ ਇੱਕ ਨੰਨੀ ਜੀ ਬੱਚੀ ਮਾਂ ਨਾਲ ਮੁਹੱਬਤ ਭਰੀ ਗੁਫ਼ਤਗੂ ਕਰਦੀ ਏ ਭਈ ਹਜ਼ੂਰ ਆਕਾ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ ਸਰਕਾਰ ਫਰਮਾਉਂਦੇ ਫਿਰ ਕੀ ਹੋਇਆ ਅਰਜ਼ ਕਰਦਾ ਯਾ ਰਸੂਲ ਅੱਲਾਹ ਮੈਂ ਦਰਵਾਜ਼ੇ ਤੇ ਦਸਤਕ ਦਿੱਤੀ ਏ ਉਹ ਨੰਨੀ ਜੀ ਬੱਚੀ ਦੀ ਆਵਾਜ਼ ਆਉਂਦੀ ਕੌਣ ਏ ਦਰਵਾਜ਼ੇ ਤੇ ਆਉਣ ਵਾਲਾ ਕੌਣ ਏ ਮੈਂ ਕਿਹਾ ਮੈਂ ਘਰ ਦਾ ਮਾਲਕ ਆਇਆ ਵਾਂ ਮੈਂ ਘਰ ਦਾ ਮਾਲਕ ਆਇਆ ਵਾਂ ਉਹ ਬੱਚੀ ਨੇ ਦਰਵਾਜ਼ਾ ਖੋਲ੍ਹਿਆ ਮੇਰੀ ਬੀਵੀ ਨੇ ਜਲਦੀ ਨਾਲ ਬੱਚੀ ਨੂੰ ਛੁਪਾ ਲਿਆ ਤੇ ਬੀਵੀ ਨੂੰ ਛੁਪਾ ਬੀਵੀ ਨੇ ਬੱਚੀ ਨੂੰ ਛੁਪਾ ਲਿਆ ਮੈਂ ਪੁੱਛਿਆ ਬੱਚੀ ਕੌਣ ਏ ਕਹਿਣ ਲੱਗੀ ਏ ਬੱਚੀ ਕਿਸੇ ਮਸਾਏ ਦੀ ਏ ਕਿਸੇ ਗੁਆਂਢੀ ਦੀ ਏ ਹਜ਼ਰਤ ਤਾਹੀਆ ਕਲਵੀ ਕਹਿੰਦੇ ਨੇ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਆਕਾ 2-4 ਦਿਹਾੜੇ ਗੁਜ਼ਰੇ ਨੇ ਅਸਲੀਅਤ ਖੁੱਲ ਗਈ ਏ ਇਹ ਬੱਚੀ ਮੇਰੀ ਬੱਚੀ ਏ ਇਹ ਬੇਟੀ ਮੇਰੀ ਬੇਟੀ ਏ ਸਰਕਾਰ ਮਦੀਨਾ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ ਫਿਰ ਕੀ ਹੋਇਆ ਅਰਜ਼ ਕਰਦਾ ਯਾ ਰਸੂਲ ਅੱਲਾਹ ਮੇਰੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਮੇਰੀਆਂ ਅੱਖਾਂ ਵਿੱਚ ਖੂਨ ਉਤਰ ਆਇਆ ਮੈਂ ਆਪਣੀ ਬੀਵੀ ਨੂੰ ਕਿਹਾ ਮੈਂ ਤੈਨੂੰ ਕਿਹਾ ਸੀ ਅਗਰ ਬੇਟਾ ਪੈਦਾ ਹੋਇਆ ਤਾਂ ਪਰਵਰਿਸ਼ ਕਰੀ ਬੇਟੀ ਪੈਦਾ ਹੋਵੇ ਤੇ ਜਿੰਦਾ ਦਰਗੌਰ ਕਰਵਾ ਦੇਵੀਂ ਮੇਰੀ ਬੀਵੀ ਕਹਿਣ ਲੱਗੀ ਮੈਂ ਤੇ ਮਾਂ ਵਾਂ ਤੇ ਮਾਂ ਦੀ ਮਮਤਾ ਬਰਦਾਸ਼ਤ ਨਹੀਂ ਕਰਦੀ ਔਲਾਦ ਨੂੰ ਕੰਡਾ ਵਿੱਚ ਚੁਬੇ ਮਾਪਿਆਂ ਕੋਲੋਂ ਬਰਦਾਸ਼ਤ ਨਹੀਂ ਜਿਉਂਦਾ ਕਿਉਂਕਿ ਆਦਮ ਕਿਸ਼ਤੀ ਫਰਮਾਉਂਦੇ ਮਾਵਾਂ ਦੇ ਦਿਲ ਇਹ ਨਰਮ ਗੁਲਾਬੋ ਇਹ ਮਾਵਾਂ ਦੇ ਦਿਲ ਇਹ ਨਰਮ ਗੁਲਾਬੋ ਤੇ ਕਦ ਕਰਨ ਕਬੂਲ ਜੁਦਾ ਆਈ ਉਲਾਦ ਦੇ ਸਭ ਐਬ ਛੁਪਾਵੇਂ ਤੇ ਕਦੇ ਨਾ ਸੁਣਨ ਬੁਰਾ ਆਈ ਤੇ ਕਰਦੇ ਮਨ ਕੁਰਬਾਨ ਖਜ਼ਾਨੇ ਤੇ ਕਰ ਲੈਣ ਕਬੂਲ ਗਦਾ ਆਈ ਆ
ਆਦਮ ਉਸ ਕੀ ਜੰਨਤ ਜਾਣਾ ਉਹ ਜਿੰਨੇ ਮਾਂ ਦੀ ਕਦਰ ਨਾ ਪਾਈ ਮੇਰੇ ਆਕਾ ਫਰਮਾਉਂਦੇ ਫਿਰ ਕੀ ਹੋਇਆ ਕਰਦਾ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਆਕਾ ਮੇਰੀ ਬੀਵੀ ਨੇ ਬੱਚੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਮੈਂ ਆਪਣੀ ਬੀਵੀ ਨੂੰ ਕਿਹਾ ਜਲਦੀ ਕਰ ਇਸ ਬੱਚੀ ਨੂੰ ਤਿਆਰ ਕਰ ਮੈਨੂੰ ਬਾਜ਼ਾਰੋਂ ਖਿਲਾਉਣੇ ਲੈ ਕੇ ਦੇਣਾ ਵਾ ਇਹਨੂੰ ਮੈਂ ਇਹਦੀ ਨਾਨੀ ਕੋਲ ਲੈ ਕੇ ਜਾਣਾ ਵਾ ਇਹਦੇ ਨਾਨਕੇ ਨੂੰ ਲੈ ਕੇ ਜਾਣਾ ਵਾ ਮੇਰੀ ਬੀਵੀ ਤਿਆਰ ਕਰਦੀ ਹੈ ਨਾਲੇ ਅੱਖਾਂ ਵਿੱਚ ਆਂਸੂ ਨੇ ਕਿ ਉਹ ਤੇ ਜਾਣਦੀ ਹੈ ਕਿੱਧਰ ਜਾ ਰਿਹਾ ਹੈ ਇਹ ਬੱਚੀ ਦੇ ਅਨਮੋਲ ਹੈ ਇਹ ਬੱਚੀ ਦੇ ਅਨਭੋਲ ਹੈ ਇਹਨੂੰ ਤੇ ਨਹੀਂ ਪਤਾ ਕਿੱਧਰ ਚੱਲੀ ਆ ਲੇਕਿਨ ਮਾਂ ਤੇ ਜਾਣਦੀ ਹੈ ਜੇ ਬੱਚੀ ਨੂੰ ਜ਼ਿੰਦਾ ਦਰਗੌਰ ਕਰਨ ਵਾਸਤੇ ਚੱਲੀਏ ਉਹ ਬੱਚੀ ਬਾਪ ਦੇ ਨਾਲ ਟੁਰੀਏ ਤੇ ਮੁਸਲਮਾਨੋ ਅੱਧੀ ਰਾਤ ਤੋਂ ਬਾਅਦ ਇਸ ਮਹਿਫਲ ਅੰਦਰ ਬੈਠਣ ਵਾਲੇ ਹੋ ਮੇਰੇ ਨਬੀ ਦੇ ਪਿਆਰੇ ਗੁਲਾਮੋ ਬੇਟੀਆਂ ਨੂੰ ਐਵੇਂ ਨਾ ਜਾਣਿਆ ਦੇ ਮੇਰੇ ਆਕਾ ਨੇ ਸੀਨੇ ਨਾਲ ਲਾਇਓ ਸੈਯਦਾ ਜ਼ਹਰਾ ਪਾਕ ਦੀ ਵਿਲਾਦਤ ਦੇ ਬਾਅਦ ਸਾਦਤ ਹੋਈ ਹੈ ਹਜ਼ੂਰ ਨੇ ਆਕੇ ਉਠਾ ਕੇ ਸੀਨੇ ਨਾਲ ਲਾ ਕੇ ਪਿਸ਼ਾਨੀ ਤੇ ਬੋਸਾ ਦਿੱਤਾ ਉਮੁਲ ਮੁਮਿਨ ਸੈਯਦਾ ਖਦੀਜਾ ਤਲ ਕੁਬਰਾ ਰਜ਼ੀ ਅੱਲਾਹੁ ਤਾਲਾ ਅਨਹਾ ਆ ਫਰਮਾਉਂਦੀਆਂ ਮੈਂ ਬੜੀ ਪਰੇਸ਼ਾਨ ਆ ਅੱਲਾ ਨੇ ਚਾਹ ਕੇ ਯਕੇ ਬਾਅਦ ਦੀਗਰੇ ਚੌਥੀ ਬੇਟੀ ਅਤਾ ਫਰਮਾਈਏ ਸਰਕਾਰ ਦਾ ਪਤਾ ਨਹੀਂ ਕੀ ਰਿਐਕਸ਼ਨ ਹੋਵੇਗਾ ਹਜ਼ੂਰ ਪਤਾ ਨਹੀਂ ਕੈਸਾ ਫੀਲ ਕਰਨਗੇ ਲੇਕਿਨ ਜਦੋਂ ਮੇਰੇ ਆਕਾ ਇਮਾਮੁਲ ਅੰਬੀਆ ਸਰਕਾਰ ਨੇ ਆਕੇ ਬੇਟੀ ਨੂੰ ਉਠਾਇਆ ਸੀਨੇ ਨਾਲ ਲਾ ਕੇ ਸੀਨੇ ਨਾਲ ਲਾ ਕੇ ਪਿਸ਼ਾਨੀ ਦੇ ਬੋਸਾ ਦਿੱਤਾ ਹਜ਼ੂਰ ਫਰਮਾਇਆ ਖਦੀਜਾ ਕਿਉਂ ਪਰੇਸ਼ਾਨ ਹੈ ਇਹ ਤੇ ਮੇਰੇ ਅੱਲਾਹ ਦੀ ਰਹਿਮਤ ਹੈ ਇਹ ਤੇ ਮੇਰੇ ਅੱਲਾਹ ਦੀ ਰਹਿਮਤ ਹੈ ਮੇਰੇ ਆਕਾ ਇਮਾਮੁਲ ਅੰਬੀਆ ਦੇ ਪਿਆਰੇ ਗੁਲਾਮੋ ਇਹ ਹਜ਼ੂਰ ਨੇ ਨਾ ਬੱਚੀਆਂ ਨਾਲ ਪਿਆਰ ਕੀਤਾ ਤੇ ਬੱਚੀਆਂ ਨੂੰ ਕਦੀ ਵੀ ਜ਼ਹਿਮਤ ਨਾ ਸਮਝਿਆ ਜੇ ਇਹ ਅੱਲਾਹ ਦੀ ਰਹਿਮਤ ਬਣ ਕੇ ਆਈਆਂ ਨੇ ਇਹ ਸਰਕਾਰੇ ਮਦੀਨਾ ਨਾਲ ਪਿਆਰ ਕਰਨ ਵਾਲਿਓ ਮੇਰੇ ਨਬੀ ਦੀ ਸੁਨਤ ਇਹਨਾਂ ਬੱਚੀਆਂ ਨਾਲ ਪਿਆਰ ਕਰਨਾ ਤੇ ਧੀਆਂ ਨਾਲ ਪਿਆਰ ਕਰਿਆ ਕਰੋ ਜਿੱਥੇ ਪੁੱਤਰਾਂ ਨਾਲ ਇੰਨੇ ਲਾੜ ਲੜਾਉਂਦੇ ਨੇ ਪੁੱਤਰਾਂ ਨਾਲ ਪਿਆਰ ਕਰਦੇ ਜੇ ਬੇਟੀਆਂ ਨਾਲ ਵੀ ਪਿਆਰ ਕਰਿਆ ਕਰੋ ਬੇਟੀ ਅੱਲਾ ਦੇਵੇ ਤੇ ਖੁਸ਼ੀਆਂ ਮਨਾਇਆ ਕਰੋ ਪਰੇਸ਼ਾਨ ਨਾ ਹੋਇਆ ਕਰੋ ਪਰੇਸ਼ਾਨ ਹੋਣ ਵਾਲੇ ਉਹ ਲੋਕ ਗੁਜ਼ਰ ਗਏ ਨੇ ਜਿਹੜੇ ਮੇਰੇ ਨਬੀ ਦੇ ਦੌਰ ਤੋਂ ਪਹਿਲੇ ਸਨ ਉਹ ਗੁਜ਼ਰ ਗਏ ਨੇ ਹੁਣ ਪਰੇਸ਼ਾਨੀ ਕੋਈ ਨਹੀਂ ਇਹ ਬੱਚੀ ਤੇ ਅੱਲਾ ਦੀ ਰਹਿਮਤ ਹੈ ਹਜ਼ੂਰਾ ਕਾਲੀ ਸਲਾਮ ਤੋਂ ਸਲਾਮ ਦੇ ਪਿਆਰੇ ਗੁਲਾਮੋ ਇਹ ਦਾਹੀਆ ਕੱਲ ਵੀ ਬੱਚੀ ਨੂੰ ਲੈ ਕੇ ਬਾਜ਼ਾਰ ਵਿੱਚ ਆਉਂਦਾ ਪਿਆ ਬੱਚੀ ਖਿਡੌਣਿਆਂ ਵਾਲੀ ਦੁਕਾਨ ਵੇਖਦੀ ਹੈ ਇਹਦੀ ਬਾਬਾ ਉਹ ਖਿਡੌਣਿਆਂ ਵਾਲੀ ਦੁਕਾਨ ਦੇ ਪਿੱਛੇ ਰਹਿ ਗਈ ਹੈ ਉਹ ਖਿਡੌਣਿਆਂ ਵਾਲੀ ਦੁਕਾਨ ਪਿੱਛੇ ਰਹਿ ਗਈ ਹੈ ਬਾਬਾ ਫਲਾਣੀ ਦੁਕਾਨ ਪਿੱਛੇ ਰਹਿ ਗਈ ਹੈ ਦਾਹੀਆ ਕੱਲ ਵੀ ਬੱਚੀ ਨੂੰ ਲੈ ਕੇ ਲਗਾ ਜਾਂਦਾ ਮੇਰੇ ਆਕਾ ਦੀ ਸਲਾਹ ਤੋਂ ਸਲਾਮ ਫਰਮਾਉਂਦੇ ਨੇ ਜਦੋਂ ਤੇਰੀ ਬੱਚੀ ਨੇ ਤੈਨੂੰ ਦੁਕਾਨ ਵੱਲ ਇਸ਼ਾਰਾ ਕੀਤਾ ਤੇਰੇ ਦਿਲ 'ਚ ਤਰਸ ਨਹੀਂ ਆਇਆ ਤੈਨੂੰ ਜ਼ਰਾ ਵੀ ਤਰਸ ਨਾ ਆਇਆ ਹਰਦ ਕਰਦਾ ਸੋਹਣਿਆ ਮੇਰੀਆਂ ਅੱਖਾਂ 'ਚ ਖੂਨ ਉਤਰ ਆਇਆ ਸੀ ਮੈਨੂੰ ਜ਼ਰਾ ਵੀ ਤਰਸ ਨਾ ਆਇਆ ਮੇਰੇ ਆਕਾ ਇਮਾਮੁਲ ਅੰਬੀਆ ਸਰਕਾਰ ਦੇ ਅੱਖਾਂ ਵਿੱਚ ਆਂਸੂ ਜਾਰੀ ਹੋ ਗਏ ਨੇ ਹਜ਼ੂਰਾ ਕਾਲੀ ਸਲਾਤ ਵ ਸਲਾਮ ਦੀ ਆਸਵਾਂ ਨਾਲ ਦਾੜੀ ਤਾਰ ਹੋ ਗਈ ਹੈ ਹਜ਼ਰੋ ਦਾਹੀਆ ਕਲਬੀ ਸੁਣਾਈ ਜਾਂਦੇ ਨੇ ਮੇਰੇ ਆਕਾ ਰੋਈ ਜਾਂਦੇ ਨੇ ਹਜ਼ੂਰਾ ਕਾਲੀ ਸਲਾਤ ਵ ਸਲਾਮ ਫਰਮਾਉਂਦੇ ਫਿਰ ਕੀ ਹੋਇਆ ਅਰਦ ਕਰਦਾ ਯਾ ਰਸੂਲ ਅੱਲਾਹ ਮੇਰੀ ਬੱਚੀ ਫਰਮਾਇਸ਼ ਕਰਦੀ ਹੈ ਹਦੀਆਂ ਦੀ ਬਾਬਾ ਮੈਨੂੰ ਉਹ ਲੈ ਦੇ ਹਦੀਆਂ ਦੀ ਉਹ ਲੈ ਦੇ ਅੱਜ ਵੀ ਨੌਜਵਾਨ ਨੂੰ ਜਦੋਂ ਧੀਆਂ ਪੁੱਤਰਾਂ ਨੂੰ ਘਰੋਂ ਲੈ ਕੇ ਨਿਕਲੀਏ ਬਾਜ਼ਾਰ ਵਿੱਚ ਜਾਂਦੇ ਹੋਈਏ ਬੱਚੇ ਫਰਮਾਇਸ਼ ਕਰਨ ਮਾਪਿਆਂ ਦਾ ਜੀ ਕਰਦਾ ਆਪਣੇ ਆਪ ਨੂੰ ਗਿਰਵੀ ਰੱਖਣਾ ਪਵੇ ਤਾਂ ਰੱਖ ਲਈਏ ਲੇਕਿਨ ਔਲਾਦ ਦੀਆਂ ਖੁਸ਼ੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਮਾਪਿਆਂ ਦੀ ਕੋਸ਼ਿਸ਼ ਹੁੰਦੀ ਹੈ ਸਾਡੀ ਔਲਾਦ ਕਿਸੇ ਦੇ ਮੂੰਹ ਵੱਲ ਨਾ ਵੇਖੇ ਸਾਡੀ ਔਲਾਦ ਤਰਸੇ ਨਾ ਮਾਂ ਬਾਪ ਆਪਣੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਨੇ ਸਾਰੀ ਜ਼ਿੰਦਗੀ ਬਾਪ ਉਹ ਬੁੱਢਾ ਬਾਪ ਜਿਹੜਾ ਧੁੱਪ 'ਚ ਮਜ਼ਦੂਰੀਆਂ ਕਰਨ ਵਾਲਾ ਹੈ ਅਗਰ ਬੇਟੀ ਦੇ ਅੱਖ ਵਿੱਚ ਆਂਸੂ ਆ ਜੇ ਉਸ ਬਾਪ ਦੇ ਮਰਨ ਦਾ ਮਕਾਮ ਹੁੰਦਾ ਜੇ ਉਹ ਮੁਸਲਮਾਨ ਨੂੰ ਤਵੱਜੋ ਕਰਿਆ ਜੇ ਇਹ ਦਾਹੀ ਅਕਲ ਵੀ ਇਹ ਮੱਕੇ ਦੇ ਬਾਜ਼ਾਰ ਵਿੱਚ ਲਈ ਜਾਂਦਾ ਬੱਚੀ ਨੂੰ ਇਹਦਾ ਸੋਹਣੇ ਆ ਆਖਿਰਕਾਰ ਬਾਜ਼ਾਰ ਖਤਮ ਹੋ ਗਿਆ ਬਾਜ਼ਾਰ ਖਤਮ ਹੋ ਗਿਆ ਤੇ ਚਲਦੇ ਚਲਦੇ ਚਟੀਅਲ ਮੈਦਾਨ ਆ ਗਿਆ ਇਸ ਵੇਲੇ ਚਟੀਅਲ ਮੈਦਾਨ ਆਇਆ ਉਸ ਮੈਦਾਨ ਵਿੱਚ ਜਾ ਕੇ ਮੈਂ ਆਪਣੀ ਬੱਚੀ ਨੂੰ ਇੱਕ ਸਾਈਡ ਤੇ ਖੜਾ ਕੀਤਾ ਤੇ ਟੋਇਆ ਕੱਢਣ ਵਾਲੇ ਹਜ਼ਾਰ ਲੈਣੇ ਤੇ ਮੈਂ ਟੋਇਆ ਕੱਢਣਾ ਸ਼ੁਰੂ ਕੀਤਾ ਹੈ ਤੇ ਸੋਹਣਿਆ ਮੇਰੇ ਮੱਥੇ ਦੇ ਪਸੀਨਾ ਆਉਂਦਾ ਮੇਰੀ ਬੇਟੀ ਦੌੜ ਕੇ ਅੱਗੇ ਆ ਜਾਂਦੀ ਹੈ ਆ ਕੇ ਮੇਰੇ ਮੱਥੇ ਤੋਂ ਪਸੀਨਾ ਸਾਫ ਕਰਦੀ ਹੈ ਕਦੀ ਆਪਣੇ ਪੱਲੂ ਦੇ ਨਾਲ ਮੇਰੇ ਚਿਹਰੇ ਨੂੰ ਸਾਫ ਕਰਦੀ ਹੈ ਨਾਲੇ ਕਹਿੰਦੀ ਬਾਬਾ ਇਹ ਕੀ ਪਿਆ ਕਰਦੇ ਹੋ ਅਗਰ ਮੇਰੇ ਕੱਪੜਿਆਂ 'ਤੇ ਮਿੱਟੀ ਪੈਂਦੀ ਹੈ ਮੇਰੀ ਬੇਟੀ ਮੇਰੇ ਕੱਪੜੇ ਝਾੜਦੀ ਹੈ ਮੈਂ ਕਹਿੰਦਾ ਪਰਾਂ ਹੋ ਜਾਂਦੀ ਹੈ ਪਰਾਂ ਹੋ ਜਾਓ ਮੈਂ ਟੋਇਆ ਕੱਢੀ ਜਾਂਦਾ ਵਾ ਸੋਹਣਿਆ ਜਦੋਂ ਬੱਚੀ ਦੇ ਸਾਈਜ਼ ਦਾ ਟੋਇਆ ਮੁਕੰਮਲ ਹੋ ਗਿਆ ਇਹ ਟੋਇਆ ਬਣ ਗਿਆ ਮੈਂ ਆਪਣੀ ਬੱਚੀ ਦੇ ਹੱਥ ਪੈਰ ਬੰਨੇ ਨੇ ਹੱਥ ਪੈਰ ਬੰਨ ਕੇ ਉਸ ਬੱਚੀ ਨੂੰ ਗੜੇ ਦੇ ਅੰਦਰ ਰੱਖਿਆ ਉਹ ਮੁਸਲਮਾਨੋ ਨੌਜਵਾਨੋ ਦਿਲ ਦੀ ਤਖਤੀ ਦੇ ਗੱਲ ਲਿਖ ਕੇ ਲੈ ਜਾਇਆ ਜੇ ਅਗਰ ਸੀਨਾ ਤੇ ਸੀਨੇ ਵਿੱਚ ਦਿਲ ਤੇ ਦਿਲ ਦੀ ਧੜਕਣ ਨਾਲ ਗੱਲ ਸੁਣ ਕੇ ਜਾਇਆ ਜੇ ਕਿਹਾ ਕਈ ਮਾਮੂਲ ਅੰਬੀਆ ਸਰਕਾਰ ਫਰਮਾਉਂਦੇ ਫਿਰ ਕੀ ਹੋਇਆ ਅਰਦ ਕਰਦਾ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਆਕਾ ਮੈਂ ਬੱਚੀ ਨੂੰ ਟੋਏ ਦੇ ਵਿੱਚ ਰੱਖਿਆ ਤੇ ਰੱਸੀ ਬੰਨੀ ਹੋਈ ਸੀ ਤੇ ਉਹ ਬੱਚੀ ਜਿਹੜੀ ਹੈ ਉਹ ਬੱਚੀ ਜਿਹੜੀ ਹੈ ਉਹ ਬੋਲ ਕੇ ਕਿਸੇ ਨੂੰ ਮੁਖਾਤਬ ਵੀ ਕਰਦੀ ਹੈ ਆਸਮਾਨ ਵੱਲ
ਚਿਹਰਾ ਉਠਾਇਆ ਤੇ ਦੋਵੇਂ ਨੰਨੇ ਨੰਨੇ ਹੱਥ ਬੰਨੇ ਹੋਏ ਨੇ ਤੇ ਅਰਜ਼ ਕਰਦੇ ਨੀਲੀ ਛੱਤ ਦੇ ਆ ਮਾਲਿਕਾ ਇਹ ਤੀਆਂ ਕਦੋਂ ਤੱਕ ਜ਼ੁਲਮ ਦਾ ਨਿਸ਼ਾਨਾ ਬਣਦੀਆਂ ਰਹਿਣਗੀਆਂ ਇਹ ਨੀਲੀ ਛੱਤ ਦੇ ਆ ਮਾਲਿਕਾ ਜਿਹਨੇ ਤੀਆਂ ਨੂੰ ਆ ਕੇ ਰਿਦਾ ਦੇਣੀ ਹੈ ਉਸ ਆਪਣੇ ਨਬੀ ਨੂੰ ਭੇਜ ਦੇ ਉਸ ਆਪਣੇ ਮਹਿਬੂਬ ਨੂੰ ਭੇਜ ਦੇ ਮੇਰੇ ਆਕਾ ਇਮਾਮ ਉਲੰਬੀਆ ਦੇ ਪਿਆਰੇ ਗੁਲਾਮੋ ਬੱਚੀ ਨੇ ਹੱਥ ਬੰਨੇ ਹੋਏ ਨੇ ਅਰਜ਼ ਕਰਦੀ ਨੀਲੀ ਛੱਤ ਦੇ ਆ ਮਾਲਿਕਾ ਜਿਹਨੇ ਕਾਫਰਾਂ ਦੀਆਂ ਬੱਚੀਆਂ ਦੇ ਵੀ ਸਿਰ ਕਜਨੇ ਉਸ ਨਬੀ ਨੂੰ ਭੇਜ ਦੇ ਮੇਰੇ ਆਕਾ ਦੀ ਸਲਾਤ ਸਲਾਮ ਰੋਈ ਜਾਂਦੇ ਨੇ ਤੇ ਦਾਹੀ ਅਕਲ ਵੀ ਕਹਿੰਦਾ ਸੋਹਣੇ ਆ ਮੈਂ ਮਿੱਟੀ ਪਾਉਂਦਾ ਰਿਹਾ ਮੇਰੇ ਆਕਾ ਫਰਮਾਉਂਦੇ ਤੈਨੂੰ ਫਿਰ ਵੀ ਤਰਸ ਨਾ ਆਇਆ ਅਰਜ਼ ਕਰਦਾ ਸੋਹਣੇ ਆ ਮੇਰੀ ਬੱਚੀ ਮੈਨੂੰ ਕਹਿਣ ਲੱਗੀ ਬਾਬਾ ਦਫਨ ਤੇ ਕਰ ਦੇਣਾ ਹੀ ਮਿੱਟੀ ਤੇ ਪਾ ਦੇਣੀ ਹੋ ਮੇਰੇ ਪੈਰਾਂ ਵੱਲੋਂ ਮਿੱਟੀ ਪਾਉਣੀ ਸ਼ੁਰੂ ਕਰੀ ਜਦੋਂ ਤੱਕ ਬਾਬਲਾ ਮੇਰੇ ਮੂੰਹ ਤੇ ਮਿੱਟੀ ਆਵੇਗੀ ਮੈਂ ਇੰਨਾ ਖਾਣਾ ਤੇਰੀ ਦੀਦ ਕਰਦੀ ਰਵਾਂਗੀ ਮੈਂ ਆਪਣੇ ਬਾਪ ਦਾ ਚਿਹਰਾ ਵੇਂਦੀ ਰਵਾਂਗੀ ਤੇ ਨਾਲੇ ਰੱਬ ਦੀ ਬਾਰਗਜ ਇੰਤਜ਼ਾਮਾਂ ਕਰਦੀ ਹੈ ਮੌਲਾ ਆਪਣੇ ਉਸ ਮਹਿਬੂਬ ਨੂੰ ਭੇਜ ਦੇ ਜਿਹਨੇ ਆ ਕੇ ਧੀਆਂ ਦੇ ਬਰਮ ਰੱਖਣੇ ਨੇ ਜਿਹਨੇ ਆ ਕੇ ਧੀਆਂ ਦੀ ਸਿਰਾਂ ਤੇ ਰਿਦਾ ਦੇਣੀ ਹੈ ਮੇਰੇ ਆਕਾ ਅਲੈਹਿ ਸਲਾਤੁ ਵਸਲਾਮ ਦੀ ਅੱਖਾਂ ਵਿੱਚ ਆਂਸੂ ਨੇ ਹਜ਼ੂਰ ਫਰਮਾਉਂਦੇ ਨੇ ਉਹ ਇੱਕ ਵਾਰੀ ਫੇਰ ਸੁਣਾਵੇ ਨਾ ਉਹ ਬੱਚੀ ਮੇਰੇ ਵਾਸਤੇ ਕੀ ਪੈਗਾਮ ਪਈ ਦਿੰਦੀ ਸੀ ਮੇਰੀ ਉਹ ਬੱਚੀ ਮੇਰੇ ਵਾਸਤੇ ਕੀ ਪੈਗਾਮ ਦਿੰਦੀ ਸੀ ਦਾਹੀ ਅਕਲ ਵੀ ਨੂੰ ਸਿਹਾਬਾ ਰੋਕਦੇ ਨੇ ਉਹ ਚੁੱਪ ਕਰ ਜਾ ਸਰਕਾਰ ਨੂੰ ਗਮਗੀਨ ਕਰਨਾ ਪਿਆ ਉਹ ਕਹਿੰਦਾ ਹੈ ਮੈਂ ਤੇ ਆਪਣੇ ਗੁਨਾਹਾਂ ਦੀ ਤਲਾਫੀ ਚਾਹਨਾ ਵਾ ਇਹ ਗਲਤੀ ਮੇਰੇ ਕੋਲ ਹੋ ਗਈ ਹੈ ਸੋਹਣਿਆ ਜਿਸ ਦਿਨ ਤੋਂ ਉਸ ਬੱਚੀ ਨੂੰ ਦਫਨ ਕਰਕੇ ਆਇਆ ਵਾ ਉਸ ਦਿਨ ਦਾ ਚੈਨ ਨਹੀਂ ਆਉਂਦਾ ਸਕੂਨ ਨਹੀਂ ਆਉਂਦਾ ਉਸ ਬੱਚੀ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਰਸ ਘੋਲਦੀਆਂ ਨੇ ਮੁਸਲਮਾਨੋ ਬੜੀ ਤਵੱਜੋ ਚਾਹਨਾ ਫਿਰ ਮੇਰੇ ਆਕਾ ਅਲੈਹਿ ਸਲਾਤੁ ਵਸਲਾਮ ਨੇ ਤੇਰੇ ਤੇ ਮੇਰੇ ਲਜਪਾਲ ਆਕਾ ਨੇ ਫਰਮਾਇਆ ਉਹ ਦੁਨੀਆ ਵਾਲਿਓ ਉਹ ਮੇਰੇ ਗੁਲਾਮੋ ਸੁਣ ਲਓ ਜਿਹਨੂੰ ਅੱਲਾ ਇੱਕ ਬੇਟੀ ਅਤਾ ਕਰੇ ਜਾਂ ਦੋ ਅਤਾ ਕਰੇ ਜਾਂ ਜਿੰਨੀਆਂ ਅੱਲਾ ਦੀ ਮਰਜ਼ੀ ਅੱਲਾ ਬੇਟੀਆਂ ਅਤਾ ਕਰੇ ਉਹਨਾਂ ਬੇਟੀਆਂ ਦੀ ਪਰਵਰਿਸ਼ ਕਰੇ ਆ ਜੇ ਅੱਲਾ ਦੀ ਰਜ਼ਾ ਵਾਸਤੇ ਉਹਨਾਂ ਦੀ ਪਰਵਰਿਸ਼ ਕਰਕੇ ਉਹਨਾਂ ਵਾਸਤੇ ਸੋਹਣੇ ਰਿਸ਼ਤਿਆਂ ਦਾ ਅਸਬਾਬ ਕਰਕੇ ਉਹਨਾਂ ਬੱਚੀਆਂ ਦੀ ਅੱਲਾ ਦੀ ਰਜ਼ਾ ਵਾਸਤੇ ਸ਼ਾਦੀ ਕਰ ਦਿਆ ਜੇ ਹਜ਼ੂਰ ਫਰਮਾਇਆ ਜਿਹਨੇ ਦੋ ਬੱਚੀਆਂ ਦੀ ਪਰਵਰਿਸ਼ ਕਰਕੇ ਅੱਲਾ ਦੀ ਰਜ਼ਾ ਵਾਸਤੇ ਸ਼ਾਦੀ ਕੀਤੀ ਹਜ਼ੂਰ ਫਰਮਾਉਂਦੇ ਨੇ ਉਹ ਕੱਲ ਕਿਆਮਤ ਵਾਲੇ ਦਿਹਾੜੇ ਨਬੀਆਂ ਦੇ ਸੁਲਤਾਨ ਨਾਲ ਇੰਜ ਹੋਵੇਗਾ ਜਿਵੇਂ ਇਹ ਦੋ ਉਂਗਲੀਆਂ ਨੇ ਹਜ਼ੂਰ ਨੇ ਫਰਮਾਇਆ ਇੰਜ ਹੋਵੇਗਾ ਤੇ ਸੋਹਣੇ ਜਿਹਦੀ ਇੱਕ ਬੇਟੀ ਹੈ ਹਜ਼ੂਰ ਨੇ ਫਰਮਾਇਆ ਜਿਹਦੀ ਇੱਕ ਬੇਟੀ ਹੈ ਉਹ ਵੀ ਨਬੀਆਂ ਦੇ ਸੁਲਤਾਨ ਨਾਲ ਹੋਵੇਗਾ ਅਰਜ਼ ਕੀਤੀ ਯਾ ਰਸੂਲ ਅੱਲਾ ਜਿਹਨੂੰ ਅੱਲਾ ਬੇਟੀ ਦਿੱਤੀ ਨਹੀਂ ਹਜ਼ੂਰ ਫਰਮਾਇਆ ਫਿਰ ਕੀ ਹੋਇਆ ਜੇ ਅੱਲਾ ਨੇ ਬੇਟੀ ਨਹੀਂ ਦਿੱਤੀ ਤੇ ਬੇਟੀਆਂ ਦਾ ਹਯਾ ਕਰਿਆ ਕਰ ਬੇਟੀਆਂ ਦਾ ਇਹਤਰਾਮ ਕਰਿਆ ਕਰ ਕਿਸੇ ਦੀ ਧੀ ਬੇਟੀ ਨੂੰ ਵੇਖ ਕੇ ਤੇ ਪਰੇਸ਼ਾਨ ਨਾ ਹੋਇਆ ਕਰ ਬਲਕਿ ਖੁਸ਼ ਹੋਇਆ ਕਰ ਅੱਲਾ ਦੀ ਰਹਿਮਤ ਹੈ ਅੱਲਾ ਦੀ ਰਹਿਮਤ ਹੈ ਤੇ ਮੁਸਲਮਾਨੋ ਮੇਰੇ ਆਕਾ ਇਮਾਮ ਉਲੰਬੀਆ ਨੇ ਫਰਮਾਇਆ ਜਿਹੜਾ ਬੱਚੀਆਂ ਦੇ ਨਾਲ ਪਿਆਰ ਕਰਨ ਵਾਲਾ ਉਹ ਨਬੀਆਂ ਦੇ ਸੁਲਤਾਨ ਦੇ ਨਾਲ ਜੰਨਤ ਵਿੱਚ ਜਾਵੇਗਾ ਤੇ ਅੱਜ ਅਹਿਦ ਕਰ ਲਓ ਅੱਜ ਤਹੀਆ ਕਰ ਲਓ ਅਗਰ ਅੱਲਾ ਬੇਟੀ ਦੇਵੇ ਤੇ ਪੁੱਤਰ ਵਾਂਗੂ ਬੱਚੀ ਦੀ ਵੀ ਖੁਸ਼ੀ ਕਰਨੀ ਹੈ ਬੇਟੀ ਦੀ ਵੀ ਖੁਸ਼ੀ ਕਰਨੀ ਹੈ ਕਿਉਂਕਿ ਮੁਸਲਮਾਨੋ ਸਭ ਕੁਝ ਦੁਨੀਆਂ ਤੇ ਰਹਿ ਜਾਣਾ ਹੈ ਕਿਉਂਕਿ ਧੀਆਂ ਲਈ ਪਰਦੇਸ ਵੇ ਬਾਬਲ ਧੀਆਂ ਲਈ ਪਰਦੇਸ ਵੇ ਬਾਬਲ ਤੇ ਪੁੱਤਰਾਂ ਲਈ ਜਾਗੀਰਾ ਧੀਆਂ ਲਈ ਪਰਦੇਸ ਵੇ ਬਾਬਲ ਤੇ ਪੁੱਤਰਾਂ ਲਈ ਜਾਗੀਰਾ ਚੁੱਪ ਰਹਿਣਾ ਉਹ ਕੁਝ ਨਾ ਕਹਿਣਾ ਇਹ ਧੀਆਂ ਦੀਆਂ ਤਕਦੀਰਾਂ ਉਹਨਾਂ ਮਾਪਿਆਂ ਦੀ ਕੀ ਜ਼ਿੰਦਗੀ ਹੈ ਜਿਨ੍ਹਾਂ ਕੋਲ ਧੀਆਂ ਕੋਈ ਨਹੀਂ ਉਹਨਾਂ ਦੀ ਤੇ ਚਾਰ ਪਾਈ ਤੇ ਰਹਿਣ ਵਾਲਾ ਵੀ ਕੋਈ ਨਹੀਂ ਲਿਆਉਂਦਾ ਇਹਨਾਂ ਦੀਆਂ ਧੀਆਂ ਨਹੀਂ ਲਿਆਉਂਦੀਆਂ ਉਹਨਾਂ ਦੀਆਂ ਤੇ ਮਸਜਿਦਾਂ ਤੇ ਰਹਿਣ ਵਾਲਾ ਵੀ ਕੋਈ ਨਹੀਂ ਹੁੰਦਾ ਇਹ ਬੱਚੀਆਂ ਹੀ ਹੁੰਦੀਆਂ ਨੇ ਇਹ ਧੀਆਂ ਹੁੰਦੀਆਂ ਨੇ ਜਿਹੜੀਆਂ ਮਾਪਿਆਂ ਤੋਂ ਕੁਰਬਾਨ ਹੋ ਜਾਂਦੀਆਂ ਨੇ ਪੁੱਤਰ ਕਮਰਿਆਂ ਵਿੱਚ ਸੁੱਤੇ ਹੁੰਦੇ ਨੇ ਤੇ ਧੀ ਦੇ ਕੰਨ ਵਿੱਚ ਆਵਾਜ਼ ਪੈ ਜਾਏ ਮੇਰੇ ਬਾਪ ਦੀ ਹਾਏ ਦੀ ਆਵਾਜ਼ ਆਈ ਹੈ ਮੇਰੀ ਮਾਂ ਦੀ ਹਾਏ ਦੀ ਆਵਾਜ਼ ਆਈ ਹੈ ਇਹ ਧੀਆਂ ਕੁਰਬਾਨ ਹੋ ਜਾਂਦੀਆਂ ਨੇ ਇਹ ਧੀਆਂ ਦੇ ਮਾਪਿਆਂ ਨੂੰ ਉਡੀਕਦੀਆਂ ਰਹਿੰਦੀਆਂ ਜੇ ਕਦੀ ਜਿਹੜੇ ਬਾਪ ਜਿਹੜੇ ਬੱਚੀਆਂ ਦੇ ਬਾਪ ਕਦੀ ਇਸ ਮੇਰੀ ਗੱਲ ਤੇ ਗੌਰ ਕਰਕੇ ਅਜ਼ਮਾਇਆ ਜੇ ਅਜ਼ਮਾ ਕੇ ਵੇਖਿਆ ਜੇ ਅੱਧੀ ਰਾਤ ਤੋਂ ਬਾਅਦ ਘਰ ਆਓਗੇ ਆ ਕੇ ਦਰਵਾਜ਼ਾ ਖੜਕਾਓਗੇ ਤੇ ਪੁੱਤਰ ਨਹੀਂ ਉੱਠੇਗਾ ਧੀ ਉੱਠ ਕੇ ਦਰਵਾਜ਼ਾ ਖੋਲੇਗੀ ਧੀ ਉੱਠ ਕੇ ਦਰਵਾਜ਼ਾ ਖੋਲੇਗੀ ਤੇ ਬਾਪ ਦੇ ਸੀਨੇ ਨਾਲ ਲੱਗ ਜਾਏਗੀ ਬਾਬਾ ਅੱਜ ਇੰਨੀ ਲੇਟ ਆਏ ਹੋ ਬਾਬਾ ਜੀ ਇੰਨੀ ਲੇਟ ਆਏ ਹੋ ਮੈਂ ਤੇ ਖਾਣਾ ਵੀ ਨਹੀਂ ਖਾਧਾ ਮੇਰਾ ਬਾਪ ਆਏਗਾ ਇਕੱਠਿਆਂ ਬਹਿ ਕੇ ਖਾਣਾ ਖਾਵਾਂਗੇ ਲੇਕਿਨ ਜਦੋਂ ਧੀਆਂ ਫਿਰ ਮਾਪੇ ਘਰਿਓਂ ਵਿਦਿਆ ਕਰਦੇ ਨੇ ਦੁਆ ਕਰਿਆ ਕਰੋ ਅੱਲਾ ਧੀਆਂ ਦੇ ਨਸੀਬ ਚੰਗੇ ਕਰੇ ਅੱਲਾ ਭੈਣਾਂ ਦੇ ਨਸੀਬ ਚੰਗੇ ਕਰੇ ਇਹਨਾਂ ਨੂੰ ਜਦੋਂ ਤੱਤੀ ਹਵਾ ਲੱਗਦੀ ਹੈ ਮਾਪਿਆਂ ਦੇ ਕਲੇ
जे फट जाते जे मां बाप को बर्दाश्त नहीं जे हों अल्लाह तिया घर के सकून देवे ते मां बाप की जिंदगी रौनक आ जा लेकिन खुदा की सदी कसम जिन्हों मापिया दियां दुखी होंदिया ने उन्होंने पुछ के वेखो लेकिन मेरे नबी मिलाद का पैगाम है अपनी बच्चियां नाल प्यार करिया करो अपनी धीआं दे भैणां नाल प्यार करिया करो ये मेरे आका इमाम उल अंबिया की सुन्नत है ओ दुनिया वाले ओ मेरे नबी दी अपनी सकी भैन कोई नहीं लेकिन हजरत हलीमा सादिया दी बेटी ए सीमा आवे ते मेरे नबी उठ के खड़े हो जांदे ने उस भैन दे इस्तकबाल वास्ते उठ के खड़े हो जांदे ने मेरे आका नजराना भी देंदे ने मेरे आका नजराना भी देंदे ने सरकार अपनी भैन नूं तोहफे भी देंदे ने ते नाले मेरे आका फरमांदे ने जमाने वाले ओ ए ओ मेरी भैन ए जिंदी मां दी शादी विचों मां दे सीने जला मैनू गुज़ारा दा कीती ए मेरे नबी दे गुलामो अल्लाह पाक दी बारगाह च दुआए खालिके कायनात तुहाडी मेरी हाजरी अपनी बारगाह च कबूल फरमाए क्योंकि डेढ़ बजे तक दा मैनूं टाइम दित्ता गया सी ते मेरी आदत है कि मैं कदी टाइम तो तजावज़ नहीं कीता ते मैं ना कदी किसे नूं पैर नूं हथ लाउण ते मजबूर कीता क्यों कि जिन्ना जिक्र अल्लाह दे रसूल दी बारगाह च कबूल होवे करना उन्ना ही चाहीदा है अल्लाह रब्बुल इज्जत तुहाडी मेरी हाजरी कबूल फरमाए और अल्लाह पाक जिन्ना दोस्तां ने मोहब्बत नाल प्यार नाल बड़ी मोहब्बत नाल प्रोग्राम सजाया अल्लाह सब नु दीनो दुनिया दी भलाइयां अता फरमाए दीनो दुनिया दी बरकतां अता फरमाए और मौला मेरी दुआ है जेड़े बे औलाद ने उन्हां नु धीआं भी अता कर ते बेटे भी अता कर या रब्बुल आलमीन साडी अज दी हाजरी अपनी बारगाह कबूल फरमा वाखिर दावा अलहम्दुलिल्लाह रब्बिल आलमीन।